ਹਾਂਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਅਤੇ ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੀਂ ਵੀਡੀਓ ਵਿੱਚ ਅਤੇ ਆਪਾਂ ਪਹੁੰਚੇ ਹਾਂ ਜਰਗ ਅਤੇ ਜਰਗ ਦਾ ਬਹੁਤ ਹੀ ਮਸ਼ਹੂਰ ਮੇਲਾ ਜਰਗ ਦਾ ਆਪਾਂ ਤੁਹਾਨੂੰ ਦਿਖਾਵਾਂਗੇ ਕੱਲ੍ਹ ਨੂੰ ਅਤੇ ਅੱਜ ਹੈਗਾ ਦਿਨ ਸੋਮਵਾਰ ਅਤੇ ਆਪਾਂ ਦੇਖਦੇ ਹਾਂ ਵੀ ਅੱਜ ਮੇਲੇ 'ਤੇ ਕਿੰਨੀ ਰੌਣਕ ਆ ਕੀ ਮਾਹੌਲ ਆ ਉਹ ਵੀ ਦਿਖਾਉਂਦੇ ਹਾਂ ਅਤੇ ਵੀਡੀਓ ਨਾਲ ਤੱਕ ਬਣੇ ਰਹੋ ਜੀ ਅਤੇ ਕਰਦੇ ਹਾਂ ਵੀਡੀਓ ਸਟਾਰਟ ਲਓ ਵੀ ਆਪਾਂ ਪਹੁੰਚ ਗਏ ਮੇਲੇ 'ਤੇ ਜਰਗ ਦੇ 'ਤੇ ਅਤੇ ਇਹ ਇੱਕ ਦਿਨ ਪਹਿਲਾਂ ਦਾ ਮਾਹੌਲ ਆ ਮੇਲੇ ਦਾ ਸੋਮਵਾਰ ਦਾ ਕੱਲ੍ਹ ਨੂੰ ਆ ਮੇਲਾ ਦਿਨ ਮੰਗਲਵਾਰ ਨੂੰ ਅਤੇ ਆ ਜਾਓ ਦੇਖਦੇ ਹਾਂ ਆਪਾਂ ਅੱਜ ਕਿੰਨੀ ਕੁ ਰੌਣਕ ਆ ਮੇਲੇ ਦੀ ਲਓ ਜੀ ਚੱਲਦੇ ਹਾਂ ਆਪਾਂ ਖੇਤਰ ਦੇਖੋ ਚੰਡੋਲ ਵਗੈਰਾ ਮੰਨ ਲਿਆ ਕਿ ਦਿਨ ਪਹਿਲਾਂ ਚੌਂਕੇ ਭਰੇ ਜਾਂਦੇ ਨੇ ਨਾ ਪਹਿਲਾਂ ਸੋਮਵਾਰ ਦੀ ਰਾਤ ਚੌਂਕੇ ਭਰੇ ਜਾਂਦੇ ਨੇ ਅੱਜ ਜਾਣੀ ਚੌਂਕਿਆ ਭਰਨਗੇ ਮਤਲਬ ਹਾਂ ਕੱਲ੍ਹ ਠੀਕ ਆ ਜਿਵੇਂ ਆਹ ਬੈਠੇ ਨੇ ਬਾਜੂ ਨਹੀਂ ਇੱਧਰ ਨਾ ਲਓ ਜੀ ਪਹਿਲਾਂ ਆਪਾਂ ਤੁਹਾਨੂੰ ਇੱਧਰ ਦਿਖਾ ਦਈਏ ਮਾਹੌਲ ਆ ਆ ਮਠਿਆਈ ਦੀ ਦੁਕਾਨ ਆ ਇੱਧਰ ਜਰਗ ਦਾ ਮੇਲਾ ਇੱਥੇ ਵੀ ਸਟਾਲ ਲੱਗੀ ਹੋਈ ਆ ਅਤੇ ਆ ਸਾਰੇ ਢੰਗ 'ਤੇ ਜਿਹੜੀ ਆਈ ਚੌਂਕੀਆਂ ਭਰਨ ਆਈ ਹੋਈ ਆ ਜਿਵੇਂ ਸੋਮਵਾਰ ਨੂੰ ਚੌਂਕੀਆਂ ਭਰੀਆਂ ਜਾਂਦੇ ਕੱਲ੍ਹ ਨੂੰ ਮੇਲਾ ਬਾਕੀ ਆ ਇੱਧਰ ਬੱਚਿਆਂ ਵਾਲੇ ਕੱਲ੍ਹ ਨੂੰ ਮੇਲਾ ਵੀ ਦਿਖਾਵਾਂਗੇ ਤੁਹਾਨੂੰ ਸਾਰਾ ਆਪਾਂ ਆਏ ਚੰਡੋਲ ਲਓ ਬਾਕੀ ਕੱਲ੍ਹ ਨੂੰ ਸਾਰਾ ਮੇਲਾ ਦਿਖਾਵਾਂਗੇ ਤੁਹਾਨੂੰ ਆਪਾਂ ਆ ਵੀ ਚਲਾ ਆ ਜਾ ਮਾਰਾ ਜਿਹੜੀ ਆ ਸਾਰੀ ਸੰਗਤ ਆਈ ਹੈ ਚੌਂਕੇ ਭਰਨ ਆਈ ਆ ਬਹੁਤ ਦੂਰ ਆਉਂਦੇ ਨੇ ਲੋਕ ਨਾ ਮੈਂ
ਪਹਿਲਾਂ ਆਹ ਲਾਸਟ ਮੇਲਾ ਕੋਈ ਘਰ ਦਾ ਹੋਰ ਹੈ ਹੋਰ ਹੈ ਜਵਾਨ ਆ ਬੱਚਿਆਂ ਵਾਸਤੇ ਅਤੇ ਹੁਣ ਚੱਲਦੇ ਅੰਦਰ ਬਹੁਤ ਘੱਟ ਅੱਜ ਵੀ ਹੈ ਬਾਕੀ ਮੱਥੇ ਦੇ ਸਮਾਨ ਇੱਧਰੋਂ ਮਿਲ ਜਾਂਦਾ ਇੱਧਰੋਂ ਵੀ ਮਿਲ ਜਾਂਦਾ ਮੰਦਰ ਦੇ ਵਿੱਚ ਆਪਾਂ ਜਿਹੜੀਆਂ ਥਾਵਾਂ ਹੁੰਦੀਆਂ ਧਾਰਮਿਕ ਸੰਸਥਾਵਾਂ ਉਹਨਾਂ ਦਾ ਸਾਰਾ ਸੰਚਾਰ ਕੀਤਾ ਜਾਂਦਾ ਹੈ ਸੰਗਤ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਵੱਧ ਤੋਂ ਵੱਧ ਸ਼ੈਂਟ ਦੇ ਸੇਵਾ ਦੇ ਵਿੱਚ ਸਹਿਯੋਗ ਕਰੋ ਸਾਡਾ ਜੀ ਬਹੁਤ ਬਹੁਤ ਧੰਨਵਾਦ ਥੈਂਕ ਯੂ ਜੀ ਆਓ ਜੀ
Thank you.
ਆਪਾਂ ਤੁਹਾਨੂੰ ਦਿਖਾਇਆ ਅੱਜ ਜਰਗ ਦਾ ਮੇਲਾ ਜੀ। ਇੱਕ ਦਿਨ ਪਹਿਲਾਂ ਦਿਨ ਸੋਮਵਾਰ ਨੂੰ ਅਤੇ ਕੱਲ੍ਹ ਨੂੰ ਆ ਦਿਨ ਮੰਗਲਵਾਰ ਅਤੇ ਕੱਲ੍ਹ ਨੂੰ ਆ ਜਰਗ ਦਾ ਮੇਲਾ। ਅਤੇ ਠੀਕ ਆ ਜੀ, ਇਹ ਵੀਡੀਓ ਨੂੰ ਕਰਦੇ ਹਾਂ ਇੱਥੇ ਐਂਡ, ਅਤੇ ਤੁਹਾਨੂੰ ਮਿਲਦਿਆਂ ਹੁਣ ਆਪਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅਤੇ ਤੁਹਾਡਾ ਸਾਰਿਆਂ ਦੇ ਤੱਕ ਵੀਡੀਓ ਦੇਖਣ ਲਈ ਧੰਨਵਾਦ, ਅਤੇ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ, ਅਤੇ ਵੀਡੀਓ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਅਤੇ ਠੀਕ ਆ ਜੀ, ਮਿਲਦੇ ਹਾਂ ਕੱਲ੍ਹ ਨੂੰ ਆਪਾਂ ਫਿਰ ਮੇਲੇ 'ਤੇ।